ਵੇ ਸੋਨਾ ਹੀ ਬਣਾ ਦੇ ਜੱਟਾ ਖੇਜੇ ਜਿਹੜੀ ਚੀਜ਼ ਨਾ ਨੀ ਕਰਦੇ ਆ ਖੇਤੀ ਉਹ ਵੀ ਕਰਦੇ ਆ ਰੀਝ ਨਾ ਮੇਰੇ ਕੋਲੋਂ ਕਿਹੜਾ ਕਦੋਂ ਚੰਡੀਗੜ੍ਹ ਮਾਰਨਾ ਨੀ ਹਾਲੇ ਕਿੱਥੇ ਵੇਲ ਸਾਡਾ ਚੱਲੀ ਜਾਂਦਾ ਸੀਜ਼ਨ ਤੇ ਸੜਦੇ ਸੰਘੇੜੇ ਵਾਲੇ ਆ ਸੜਦੇ ਆ ਤੈਥੋਂ ਜੱਗੀ ਵੇ ਤਾਂ ਹੀ ਅਸੀਂ ਮੂੰਹ ਨਹੀਂ ਲਾਉਂਦੇ ਲੋਕਾਂ ਨੂੰ ਵੇਖੋ ਨੇ ਲੱਖਾਂ ਦੀ ਹਵੇਲੀ ਵਿੱਚ ਵੇ ਸੰਦ ਰਹਿੰਦੇ ਆ ਡਰਾਉਂਦੇ ਲੋਕਾਂ ਨੂੰ ਨੀ ਕੰਮ ਕਰੀਦੇ ਆ ਉਹ ਮਿੱਠੀਏ ਜਿਹੜੇ ਕਰਨੇ ਨਹੀਂ ਆਉਂਦੇ ਲੋਕਾਂ ਨੂੰ ਵੇਖੋ ਨੇ